ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਟੌਪ 20 ਟਿਪਸ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਸੌਖਾ ਜਿਹਾ ਡਿਜ਼ਾਇਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਇਹ ਡਿਜ਼ਾਇਨ ਤੁਹਾਡੇ ਫਰਮਾਇਸ਼ 'ਤੇ ਦੁਬਾਰਾ ਦੱਸਣ ਲੱਗੀ ਹਾਂ ਜੀ। ਚਿੱਟੀ ਕੋਟੀ ਦਾ ਡਿਜ਼ਾਇਨ ਹੈ ਇਹ ਮੇਰੀ ਦਾ। ਕਮੈਂਟਾਂ ਵਿੱਚ ਦੁਬਾਰਾ ਪੁੱਛਿਆ ਗਿਆ ਜੀ, ਤਾਂ ਮੈਂ ਜ਼ਰੂਰ ਦੱਸੂੰਗੀ ਜੀ ਦੁਬਾਰਾ। ਡਿਜ਼ਾਇਨ ਇਹ ਬਹੁਤ ਸੌਖੀ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਜੀ। ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਇਨ ਹੈ ਜੀ ਇਹ। ਦੋ ਕੁੰਡੇ ਆਪਾਂ ਨੇ ਰੱਖਣੇ ਆ ਫਾਲਤੂ। ਚਲੋ ਜੀ, ਆਪਾਂ ਡਿਜ਼ਾਇਨ ਸ਼ੁਰੂ ਕਰ ਲੈਂਦੇ ਹਾਂ ਆਪਣਾ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ, ਇਹ ਦੋ ਕੁੰਡੇ ਮੈਂ ਫਾਲਤੂ ਰੱਖੇ ਹੋਏ ਹਾਂ ਜੀ। ਥੋੜ੍ਹੇ ਜਿਹੇ ਕੁੰਡਿਆਂ ਵਿੱਚ ਤੁਹਾਨੂੰ ਡਿਜ਼ਾਇਨ ਬਣਾਉਣਾ ਦੱਸੂੰਗੀ ਜੀ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹਾਂ ਜੀ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਘੰਟੀ ਦਾ ਬਟਨ ਵੀ ਦਬਾਇਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ ਅਤੇ ਸ਼ੇਅਰ ਕਰਿਆ ਕਰੋ ਜੀ। ਇਹ ਡਿਜ਼ਾਇਨ ਹੈ ਜੀ ਜਿਹੜਾ, ਇਹ ਵੀ ਉਲਟੇ ਪਾਸੇ ਤੋਂ ਸ਼ੁਰੂ ਹੋਣਾ ਜੀ। ਦੋ ਸਲਾਈਆਂ ਮੈਂ ਪਾਈਆਂ ਹੋਈਆਂ, ਹੁਣ ਆਪਾਂ ਉਲਟੇ ਪਾਸੇ ਤੋਂ ਡਿਜ਼ਾਇਨ ਸ਼ੁਰੂ ਕਰਦੇ ਹਾਂ ਜੀ। ਪਹਿਲਾ ਕੁੰਡਾ ਇੱਕ ਆਪਣਾ ਬੁਣ ਲੈਣਾ ਆਪਾਂ ਨੇ, ਉਸ ਤੋਂ ਅਗਲੇ ਕੁੰਡੇ ਨੂੰ ਇਸ ਤਰ੍ਹਾਂ ਦੋ ਵਲ ਮਾਰ ਲੈਣੀ ਜੀ। ਉਸ ਤੋਂ ਅਗਲੇ ਨੂੰ ਫਿਰ ਆਪਾਂ ਨੇ ਦੋ ਵਲ ਮਾਰ ਲੈਣੇ ਜੀ। ਫਿਰ ਉਸ ਤੋਂ ਅਗਲੇ ਨੂੰ ਦੋ ਵਲ ਮਾਰ ਲੈਣੇ ਜੀ। ਇਸੇ ਤਰ੍ਹਾਂ ਜੀ ਆਪਾਂ ਨੇ ਆਪਣੀ ਸਾਰੀ ਸਿਲਾਈ ਵਿੱਚ ਇੱਕ ਕੁੰਡਾ ਅਗਲੀ ਸਾਈਡ ਛੱਡ ਦੇਣਾ ਅਤੇ ਇੱਕ ਕੁੰਡਾ ਪਿਛਲੀ ਸਾਈਡ ਛੱਡ ਦੇਣਾ। ਬਾਕੀ ਸਾਰੇ ਕੁੰਡਿਆਂ ਨੂੰ ਆਪਾਂ ਨੇ ਦੋ ਦੋ ਵਲ ਮਾਰ ਲੈਣੇ, ਉਲਟੀ ਸਿਲਾਈ ਵਿੱਚ ਮਾਰਨੇ ਆ ਜੀ ਵਲ ਇਹ ਆਪਾਂ ਨੇ। ਪੂਰੀ ਸਿਲਾਈ 'ਚ ਆਪਾਂ ਆਪਣੀ ਜਿਸ ਤਰ੍ਹਾਂ ਹੀ ਵਲ ਮਾਰੂੰਗੇ ਜੀ। ਦੁਬਾਰਾ ਪੁੱਛਿਆ ਗਿਆ ਜੀ ਇਹ ਡਿਜ਼ਾਇਨ, ਇਸ ਕਰਕੇ ਮੈਂ ਦੁਬਾਰਾ ਦੱਸਣ ਲੱਗੀ ਹਾਂ। ਪਹਿਲਾਂ ਪਾਈ ਹੋਈ ਹੈ ਇਹਦੀ ਵੀਡੀਓ ਡਿਜ਼ਾਇਨ ਦੀ। ਪੂਰੀ ਸਿਲਾਈ ਨੂੰ ਆਪਾਂ ਨੇ ਇਸ ਤਰ੍ਹਾਂ ਵਲ ਮਾਰ ਲਿਆ, ਅਖੀਰਲਾ ਕੁੰਡਾ ਆਪਾਂ ਨੇ ਆਪਣਾ ਬਿਨਾਂ ਵਲ ਤੋਂ ਇਸ ਤਰ੍ਹਾਂ ਬੁਣ ਲੈਣਾ। ਹੁਣ ਆਪਾਂ ਆ ਗਏ ਜੀ ਡਿਜ਼ਾਇਨ ਦੀ ਸਿੱਧੀ ਸਿਲਾਈ 'ਤੇ। ਸਿੱਧੀ ਸਿਲਾਈ ਵੀ ਆਪਾਂ ਨੇ ਉਲਟੇ ਪਾਸੇ ਨੂੰ ਬੁਣਨੀ ਹੈ ਜੀ। ਪਹਿਲਾ ਕੁੰਡਾ ਆਪਾਂ ਨੇ ਆਪਣਾ ਇੱਕ ਬੁਣ ਲਿਆ, ਤੁਸੀਂ ਚਾਹੁੰਦੇ ਤਾਂ ਬਿਨਾਂ ਬੁਣਿਆ ਵੀ ਉਤਾਰ ਸਕਦੇ, ਜਿਵੇਂ ਤੁਹਾਡੀ ਮਰਜ਼ੀ ਹੈ, ਪਰ ਮੈਂ ਹਮੇਸ਼ਾ ਇਹ ਕੁੰਡਾ ਬੁਣਦੀ ਹੁੰਦੀ ਹਾਂ ਜੀ। ਉਸ ਤੋਂ ਅੱਗੇ ਆਪਾਂ ਨੇ ਤਿੰਨ ਕੁੰਡਿਆਂ ਦੇ ਵਲ ਦੇੜ ਲੈਣੇ, ਇੱਕ ਦੋ ਤਿੰਨ। ਵਾਪਸ ਫਿਰ ਇਹ ਸਿਲਾਈ ਵਿੱਚ ਕਰਕੇ ਤਿੰਨੇ ਕੁੰਡਿਆਂ ਨੂੰ ਉਲਟੇ ਬੁਣ ਦੇਣਾ ਜੀ। ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਦੇੜੇ, ਇੱਕ ਦੋ ਤਿੰਨ। ਫਿਰ ਵਾਪਸ ਇੱਧਰਲੀ ਸਿਲਾਈ ਵਿੱਚ ਲਿਜਾ ਕੇ ਇਹਨਾਂ ਨੂੰ ਤਿੰਨਾਂ ਨੂੰ ਉਲਟੇ ਬੁਣ ਦੇਣਾ ਜੀ। ਫਿਰ ਤਿੰਨ ਕੁੰਡੇ ਆਪਾਂ ਦੇੜੇ, ਫਿਰ ਆਪਾਂ ਨੇ ਤਿੰਨਾਂ ਨੂੰ ਉਲਟੇ ਬੁਣ ਦੇਣਾ ਜੀ, ਇੱਕ ਦੋ ਤਿੰਨ। ਤਿੰਨ ਕੁੰਡੇ ਦੇੜ ਕੇ ਵਾਪਸ ਇੱਧਰਲੀ ਸਿਲਾਈ 'ਚ ਲਿਜਾ ਕੇ ਤਿੰਨਾਂ ਨੂੰ ਉਲਟੇ ਬੁਣ ਦੇਣਾ ਜੀ। ਪੂਰੀ ਸਿਲਾਈ ਆਪਾਂ ਆਪਣੀ ਇਸ ਤਰ੍ਹਾਂ ਹੀ ਬੁਣ ਲਈ ਜੀ। ਅਖੀਰ ਵਿੱਚ ਇੱਕ ਕੁੰਡਾ ਰਹਿ ਗਿਆ, ਇਹਨੂੰ ਵੀ ਆਪਾਂ ਨੇ ਬੁਣ ਲੈਣਾ ਜੀ ਉਲਟਾ। ਹੁਣ ਆਪਾਂ ਆ ਗਏ ਜੀ ਡਿਜ਼ਾਇਨ ਦੀ ਉਲਟੀ ਸਿਲਾਈ 'ਤੇ। ਹੁਣ ਆਪਣੇ ਇਹ ਜਿਹੜੇ ਕੁੰਡਿਆਂ ਜੀ ਦੇਖੋ ਆਪਣੇ ਘੱਟ ਗਏ, ਇਹ ਤਿੰਨ ਤਿੰਨ ਕੁੰਡਿਆਂ ਤੋਂ ਇੱਕ ਇੱਕ ਬਣ ਗਿਆ। ਹੁਣ ਇਹ ਆਪਾਂ ਨੇ ਕਿਵੇਂ ਵਧਾਉਣੇ ਆ ਉਹ ਵੀ ਆਪਾਂ ਦੇਖ ਲੈਂਦੇ ਹਾਂ। ਉਲਟੀ ਸਿਲਾਈ ਵਿੱਚ ਵਧਣਗੇ ਇਹ। ਪਹਿਲਾਂ ਆਪਾਂ ਨੇ ਉਲਟੀ ਸਿਲਾਈ 'ਚ ਵਲ ਮਾਰੇ, ਫਿਰ ਆਪਾਂ ਨੇ ਸਿੱਧੀ ਸਿਲਾਈ ਦੇ ਵਿੱਚ ਤਿੰਨ ਤਿੰਨ ਤੋਂ ਇੱਕ ਇੱਕ ਬਣਾ ਤਾ ਕੁੰਡਾ। ਹੁਣ ਆਪਾਂ ਪਹਿਲਾ ਕੁੰਡਾ ਬੁਣਿਆ ਜੀ ਆਪਣਾ ਉਲਟਾ, ਉਸ ਤੋਂ ਅੱਗੇ ਜਿਹੜੇ ਆ ਤਿੰਨ ਕੁੰਡਿਆਂ ਦਾ ਇੱਕ ਬੁਣਿਆ ਹੋਇਆ, ਇਹਨੂੰ ਆਪਾਂ ਨੇ ਇੱਕ ਵਾਰੀ ਉਲਟਾ ਬੁਣ ਲੈਣਾ। ਇਹਨੂੰ ਕੁੰਡੇ ਨੂੰ ਕੱਢਣਾ ਨਹੀਂ ਵਿੱਚੋਂ, ਪਿੱਛੇ ਧਾਗਾ ਘੁਮਾ ਕੇ ਇੱਕ ਵਾਰੀ ਇਹਨੂੰ ਸਿੱਧਾ ਬੁਣ ਲੈਣਾ। ਫਿਰ ਵੀ ਨਹੀਂ ਆਪਾਂ ਨੇ ਇਹਨੂੰ ਕੱਢਣਾ, ਫਿਰ ਇੱਕ ਵਾਰੀ ਅੱਗੇ ਕਰਕੇ ਧਾਗਾ ਉਲਟਾ ਬੁਣ ਲੈਣਾ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ
बुन लेने जी अपने कुंडे जिहड़े घट के वह पूरे हो जाएंगे। देखो पहला अपने इनू उल्टा बुनिया कुंडे नू, यह कुंडे नू विच ही रखना, कढ़ना नहीं। धागा आपां पिछली साइड ले गए, यह कुंडे नू आपां सीधा बुन लिया। फिर आपां धागा अगली साइड लिया है, कुंडे नू आपां ने उल्टा बुन लिया। देखो जी एक बार समझण दी लोड़ है, एक कुंडा आपां ने इस तरह उल्टा बुनिया, कुंडे नू आपां ने विचों कढ़ना नहीं, सिलाई दे विचे रखना है। धागे नू आपां ने पिछली साइड ले जाना है, यह कुंडे नू आपां ने एक बार सीधा बुन लेना। कुंडे नू आपां ने फिर विचे ही रखना, कढ़ना नहीं जी। धागे नू आपां ने अगली साइड लिआउणा, कुंडे नू आपां ने उल्टा बुन लेना। कुंडे अपने जिहड़े तीन दे एक बन गया था जी, वह एक तो हुण तीन बन गए। देखो जी पहला आपने उल्टा कुंडा बुनिया, यह कुंडे नू सिलाई दे विचे रखना, फिर आपां धागा पिछे घुमाया, फिर आपां सीधा कुंडा बुनिया, फिर कुंडा विचे रखिया, फिर आपां धागा अगे घुमाया, फिर आपां ने इहनू उल्टा बुनिया। इस तरह आपां ने अपनी पूरी सिलाई बुन लेनी जी, सारे कुंडे अपने हो जाणगे जी पूरे। यही अपना तीन सिलाइया डिजाइन बनता है जी, तीन सिलाइया डिजाइन बन के कंप्लीट हो जाता। उदो बाद प्लेन सिलाइया अपनी मर्जी नाल पा सकते हैं, जिन्या आपां पाउणियां चाहुंदे आ। नेड़े नेड़े डिजाइन पाउणा चाहुंदे आ तां थोड़ियां सिलाइया पा लो, चार छे इस तरह। जे आपां ज़्यादा दूर दूर पाउणा चाहुंदे आ तां आपणियां ज़्यादा सिलाइया पा लो, वह अपनी थोड़ी मर्जी है जी। डिजाइन देखो जी बन के हो गया तैयार। चिट्टी कोटी विच पाया हुआ है, बहुत ज़्यादा प्यारा लगता है जी। तीन पलाई ऊन है जी, यह चिट्टी कोटी विच पाया हुआ जी, यह डिजाइन देखो कितना प्यारा लगता है। मैं ये दो सिलाइया सीधी साइड तो, दो सिलाइया उल्टी साइड तो, कुल चार सिलाइया प्लेन पाइया हुई। तुम छे पाउणियां चाहते या अठ पाउणियां चाहते हैं वो थोड़ी अपनी मर्जी है जी। जिन्ना आप नेड़े दूर बनाना चाहते हैं डिजाइन आप बना सकते हैं। कमेंट जरूर करया करो जी, क्योंकि पता लगना चाहिए मेरे समझाने का तरीका थानू किवें दा लगता है, थोड़े समझ बच्चे आँदी है। पर अगे मैं बहुत वधिया वधिया कमेंट आने सारे, थोड़ा बहुत बहुत धन्यवाद जी वधिया वधिया कमेंट करन लई। हर एक वीडियो में इन्ना ही प्यार दिया करो जी, वधिया वधिया कमेंट करया करो। जे तुसी चैनल ते पहली बार आउंदे हुंदे तां सबसक्राइब जरूर कर लिया करो। चलो जी मिलते हैं फिर एक होर बहुत सौखा जिहा डिजाइन लेके, जद तक थोड़ा बहुत बहुत धन्यवाद जी।